ਮੇਰਾ ਮੰਗਾ ਬੋਲਿਆ ਮੂੰਹ ਵਿੱਚੋਂ ਰੱਫੂ ਦੇ ਕਣੇ ਢੱਠੇ ਕੁਝ ਮੇਰੇ ਉੱਤੇ ਢੱਠੇ ਕੁਝ ਮਿੱਥੂ ਮਣੇ ਢੱਠੇ ਗੱਲਾਂ ਕੀਤੀਆਂ ਛੜਕ ਉੱਤੇ ਖਲੋ ਕੇ ਪਿਆਰ ਦੀਆਂ ਕੋਲੋਂ ਲੱਗਦੇ ਤਿਲਕ ਦੇ ਬੜੇ ਬੜੇ ਜਣੇ ਢੱਠੇ ਸੱਜਣਤਾ ਹੈ ਪਰ ਘੋੜਾ ਰੱਜ ਕੇ ਇਹ ਥੋੜਾ ਬੂਥਾ ਕੁਝ ਰਖਿਆ ਕਰ ਕੱਜ ਕੇ ਨਾ ਤੇਰਾ ਹੈ ਕੋਈ ਮੂੰਹ ਤੇ ਨਾ ਮੱਥਾ ਪਰ ਲੱਗਦਾ ਜਿਵੇਂ ਕੋਈ ਜਿੰ ਪਾੜੂ ਲੱਥਾ ਵਾੜ ਜਿਵੇਂ ਕੁੱਤਿਆਂ ਖਿਲਾਰੀ ਹੋਈ ਪਰਾਲੀ ਨਾ ਸਾ ਜਿਵੇਂ ਸਾਂਝੀ ਦੋ ਘਰਾਂ ਦੀ ਨਾਲੀ ਤੇਰੇ ਤੇਰਾ ਜਿਵੇਂ ਪਿਆ ਕਬਰ ਤੇ ਲੋਟਾ ਕਿਸੇ ਸਨ ਨੂੰ ਪਤਲਾ ਤੇ ਕਿਸੇ ਸਨ ਨੂੰ ਮੋਟਾ ਭੇਡ ਤਰਾਂ ਆਨੇ ਤੇ ਕੋੜੇ ਬਰੇ ਬਿੱਟੇ ਜਿਵੇਂ ਇਹ ਹੁੰਦੇ ਘੋਨੀ ਕਣਾਂ ਕਦੇ ਸਿੱਟੇ ਮੁੱਛਾਂ ਇੰਜ ਜਿਵੇਂ ਜੰਮੀ ਹੋਈਲੇ ਨਸਾਂ ਵਿੱਚ ਵਾਲ ਜਿਵੇਂ ਖਾੜ ਦੇ ਚ ਸੇ ਦਾੰਦ ਇੰਜ ਹੈ ਨਹੀਂ ਜਿਵੇਂ ਕਤਲੈਨੀ ਸੂਰ ਦੇ ਹੌਂਟ ਐਡੇ ਠੁੱਲੇ ਜਿਵੇਂ ਮੁੱਠ ਨਹੀਂ ਤਦੂਰ ਦੇ سینਾ ਵਿੱਚ ਵੜਿਆ ਹੋਇਆ ਮੋਢੇ ਉਤਾ ਚਵੇਂ ਹੋਏ ਜਿਵੇਂ ਡੱਠੀਆਂ ਪੁਲਾਂ ਦੇ ਗਾਡਰ ਹੁੰਦੇ ਭਵੇਂ ਹੋਏ ਗੱਲਾਂ ਇੰਜ ਹੈ ਨਹੀਂ ਜਿਵੇਂ ਬੋਬਲੇ ਨੇ ਪਾਣੀ ਦੇ ਕਾਨੂੰ ਤੂੰ ਇੰਜ ਜਿਵੇਂ ਪਈਏ ਉਖਰਾਣੇ ਸਾਫ਼ ਸੁਥਰਿਆਂ ਰਹਿਣ ਦੀ ਕੀਤੀ ਕਦੀ ਵੀ ਨਾ ਗੇਲੇ ਸਿਰ ਤੋਂ ਲੈ ਕੇ ਪੈਰਾਂ ਤਾਈਂ ਚੱਪੇ ਚੱਪੇ ਮਹਿਲੇ ਈਦ ਤੇ ਵੀ ਨਹੀ ਆਨੰਦਾ ਐਡਾ ਕੋਈ ਗਲੀਜ਼ ਈਦ ਤੇ ਵੀ ਨਹੀ ਆਨੰਦਾ ਐਡਾ ਕੋਈ ਗਲੀਜ਼ ਹਰ ਵੇਲੇ ਬਿਮਾਰ ਤੇ ਦਮੇ ਦਾ ਮਰੀਜ਼